चीर के लताड़ के एही भूत सवार सी हर एक कार सवार ते एक ऐसा झखड़ झुलिया बंदियां दे संसार ते चिड़िया सी कुछ बैठिया टेलीफोन दी तार ते चौंज चर्चा सी कर रही बदल रहे संसार ते अज पेंडरन सिंह कलां दे विकास दी चौंज चर्चा करन लई पंजाब विधानसभा दे स्पीकर सरदार कुलतार सिंह संधवा जी हुणी उन्हां दे नाल मेरा वड्डा वीर कलवंत सिंह पंडोरी MLA महल कलां मेरा वड्डा वीर सरदार मनजीत सिंह बिलासपुर MLA हलका निहाल सिंह वाला और मेरी शरीर दा परछावा जिले दे प्रधान हरमनजीत सिंह जी बराड़ और समुची संगत जिन्नी भी अज पहुंची है सब तो पहला साहबे कमाल गुरु गोबिंद सिंह दी फतेह बुलाउणा सारी संगत गज के बुलायो वाहेगुरु जी का खालसा वाहेगुरु जी की फतेह। जंग दा मैदान फतेह करके महासिंह लहू नाल लिपड़ी हुई शमशीर नूं रेते दे नाल मांज रहा उदों नूं एक गुजरांवाल दे किले तों एक खबरिया खबर लैके आया कि सरदार महासिंह नूं बधाई होवे सरदार महासिंह दे घरे पुत ने जन्म लिया खुशी विच खीवे होए महासिंह ने लहू नाल भिज्जी शमशीर नूं जंग दे मैदान विच गड दिंदा खुशी विच खीवे ने महासिंह ने बाहां उच्चियां करके रब वल नूं चढ़दी कला दे जकारे गजाए और उस काल पुरख दा शुकराना कीता ते ओह खबरिया सरदार महासिंह नूं आखदा कि सरदार साहब अज बुधवार दा दिन तुहाडे घरे पुत ने जन्म लिया मैनू दसो ओहदा नां की रखना मैं नां पुछ के तुहाडे तों तुहाडे पुत दा नां रखना। सरदार महासिंह कहिंदा अज बुधवार दा दिन इहदा नां बुध सिंह रखदे आं। फिर कहिंदा नहीं नहीं इहदा नां बुध सिंह नहीं रखना इहदा नां रणा नूं जित्तण वाला रखना आपां मैदान फतेह करके हटे आं इहदा नां रणजीत सिंह रखना ते बाकी महासिंह दा पुत रणजीत सिंह मैदाना नूं फतेह कर करके फिर राजा रणजीत सिंह बनदा महासिंह दा पुत मैदाना नूं फतेह कर करके महाराजा रणजीत सिंह बनदा महासिंह दा पुत मैदाना नूं फतेह कर करके शेरे पंजाब महाराजा रणजीत सिंह बनदा जेड़े राज दी गल महात्मा गांधी दा पोतरा राजमोहन गांधी जिने किताब लिखी आ पंजाब रंगजेब तो माउंट बैंटन तक ओहदे विच जिगर करदा शेरे पंजाब महाराजा रणजीत सिंह दा कि सिखां दा इक राजा होया महाराजा रणजीत सिंह जिहदे राज ना कोई लुटिया जांदा सी ना कोई कुटिया जांदा सी जिहदे राज हरेक व्यक्ति नूं प्यार कीता जांदा सी जिहदे राज ना कोई भ्रष्टाचारी सी ना भुखमरी सी जिहदा राज अजिहा राज सी कि जिहड़े राज दीआं गल्लां लंडन तक चलदीआं सी। वाकई सिखां दे राजे महाराजा रणजीत सिंह दा राज
ਇਹ ਜਿਹਾ ਰਾਜ ਸੀ ਜਿਹਦੀ ਗੱਲ ਅੱਜ ਵੀ ਦੁਨੀਆਂ ਵਿੱਚ ਕੀਤੀ ਜਾਂਦੀ ਆ ਕਿ ਜੇ ਕੋਈ ਵਧੀਆ ਰਾਜ ਹੋਇਆ ਦੁਨੀਆ 'ਚ ਤੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ। ਅਸੀਂ ਉਹ ਪੰਜਾਬ ਦੇ ਸ਼ੇਰ ਪੁੱਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਵਿੱਚ ਆਪਣੇ ਪਿੰਡ ਦੇ ਵਿੱਚ ਸਪੀਕਰ ਸਾਹਿਬ ਇੱਕ ਲਾਇਬ੍ਰੇਰੀ ਬਣਾਈ ਆ ਜਿਹਦੇ ਤੇ ਲੱਖਾਂ ਰੁਪਈਆ ਲਾਇਆ। ਇਸ ਕਰਕੇ ਲਾਇਆ ਕਿ ਜਿਵੇਂ ਰਸੂਲ ਹਮਤਾ ਕੌਮ ਜਿਹਨੇ ਮੇਰਾ ਦਾਗਿਸਤਾਨ ਲਿਖਿਆ ਉਹ ਕਹਿੰਦਾ ਜਿਹੜੇ ਲੋਕ ਆਪਣੀਆਂ ਕੌਮਾਂ ਆਪਣੇ ਵੱਡਿਆਂ ਵਡੇਰਿਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਜਾਂਦੀਆਂ ਜਿਹੜੀਆਂ ਕੌਮਾਂ ਆਪਣੇ ਆਪਣੇ ਕੁਰਬਾਨੀ ਭਰੇ ਸਿਆ ਇਤਿਹਾਸ ਨੂੰ ਭੁੱਲ ਜਾਂਦੀਆਂ ਉਹ ਕੱਖਾਂ ਵਾਂਗੂ ਰੁਲ ਜਾਂਦੀਆਂ। ਵਾਕਈ ਦੁਨੀਆਂ 'ਚ ਇੱਕ ਕੌਮ ਹੋਈ ਆ ਕਜ਼ਾਕ ਨਾਮ ਦੀ ਜਿਹਨੇ ਪੋਲੈਂਡ ਰੂਸ ਫਰਾਂਸ ਵਰਗੇ ਦੇਸ਼ਾਂ ਤੇ ਰਾਜ ਕੀਤਾ ਪਰ ਅੱਜ ਉਹਨਾਂ ਦੀ ਕੌਮ ਦਾ ਕੋਈ ਬੰਦਾ ਰਾਜ ਕਰਨ ਵਾਲਾ ਨਹੀਂ ਥਿਆਉਂਦਾ। ਕਿਉਂ? ਕਿਉਂਕਿ ਉਹਨਾਂ ਦੇ ਵਿੱਚੋਂ ਕੁਰਬਾਨੀ ਭਰੇ ਇਤਿਹਾਸ ਨੂੰ ਪੜ੍ਹਨ ਦੀ ਪ੍ਰੇਰਨਾ ਮੁੱਕ ਗਈ ਸੀ। ਅਸੀਂ ਇਸ ਕਰਕੇ ਰਣਸੀਂਹ ਕਲਾਂ ਵਿੱਚ ਲਾਇਬ੍ਰੇਰੀ ਬਣਾਈ ਆ। ਇਹ ਲਾਇਬ੍ਰੇਰੀ ਕੱਲੀ ਰਣਸੀਂਹ ਕਲਾਂ ਦੀ ਨਹੀਂ, ਕੱਲੇ ਮੋਗੇ ਜ਼ਿਲ੍ਹੇ ਦੀ ਨਹੀਂ, ਇਹ ਪੂਰੇ ਪੰਜਾਬ ਨੂੰ ਇੱਕ ਦਿਸ਼ਾ ਦੇਊਗੀ ਕਿ ਸਿੱਖਾਂ ਦਾ ਰਾਜ ਕਿਹੋ ਜਿਹਾ ਹੁੰਦਾ। ਸਾਡੀ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗੂ ਕਿ ਪੜ੍ਹਿਆ ਲਿਖਿਆ ਸਮਾਜ ਚੰਗੇ ਸਮਾਜ ਦੀ ਸਿਰਜਣਾ ਕਰਦਾ। ਇਸ ਕਰਕੇ ਲਾਇਬ੍ਰੇਰੀ ਬਣਾਈ ਆ। ਸਪੀਕਰ ਸਾਹਿਬ, ਕੱਲੀ ਰਣਸੀਂਹ ਕਲਾਂ ਨੇ ਲਾਇਬ੍ਰੇਰੀ ਨਹੀਂ ਬਣਾਈ। ਰਣਸੀਂਹ ਕਲਾਂ ਇੱਕ ਦੇਸ਼ ਦਾ ਪਹਿਲਾ ਪਿੰਡ ਆ ਜਿਹਨੂੰ ਦੇਸ਼ ਦਾ ਰਾਸ਼ਟਰਪਤੀ ਵੀ ਅਵਾਰਡ ਦਿੰਦਾ। ਰਣਸੀਂਹ ਕਲਾਂ ਦੇਸ਼ ਦਾ ਪਹਿਲਾ ਪਿੰਡ ਆ ਜਿਹਨੂੰ ਦੇਸ਼ ਦਾ ਪ੍ਰਧਾਨ ਮੰਤਰੀ ਵੀ ਅਵਾਰਡ ਦਿੰਦਾ। ਰਣਸੀਂਹ ਕਲਾਂ ਦੇਸ਼ ਦਾ ਪਹਿਲਾ ਪਿੰਡ ਆ ਜਿਹਨੂੰ ਦੇਸ਼ ਦਾ ਪੰਚਾਇਤ ਮੰਤਰੀ ਨਰਿੰਦਰ ਸਿੰਘ ਤੋਮਰ ਵੀ ਅਵਾਰਡ ਦਿੰਦਾ। ਇਹ ਪੰਜਾਬ ਦਾ ਪਹਿਲਾ ਪਿੰਡ ਆ ਜਿਹਨੂੰ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਅਵਾਰਡ ਦਿੰਦਾ। ਇਹ ਅਵਾਰਡ ਤਾਂ ਮਿਲਦੇ ਆ ਕਿ ਅਸੀਂ ਬਿਨਾਂ ਸਰਕਾਰਾਂ ਤੋਂ ਰਣਸੀਂਹ ਕਲਾਂ ਨੇ ਨਵੇਕਲੇ ਕੰਮ ਕੀਤੇ। ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ 2014 ਦੇ ਵਿੱਚ ਇੱਕ ਸਵੱਛ ਭਾਰਤ ਦੀ ਲਹਿਰ ਚਲਾਉਂਦਾ, ਕੱਲੇ ਕੰਧਾਂ ਉੱਤੇ ਸਲੋਗਨ ਲਿਖੇ ਗਏ, ਕੱਲੇ ਨਾਰੇ ਮਾਰੇ ਗਏ, ਰਣਸੀਂਹ ਕਲਾਂ ਨਾਰਿਆਂ ਵਿੱਚ ਨਹੀਂ ਵਿਸ਼ਵਾਸ ਰੱਖਦਾ। ਇਹਨੇ ਆਪਣੇ ਪਿੰਡ ਨੂੰ ਸਵੱਛ ਕੀਤਾ। ਅੱਜ ਰਣਸੀਂਹ ਕਲਾਂ ਦੇ ਸਾਰੇ ਪਿੰਡ ਵਿੱਚ ਸੀਵਰੇਜ ਪਾਇਆ ਹੋਇਆ। ਅਸੀਂ ਗੰਦੇ ਪਾਣੀ ਤੋਂ ਆਪਣੇ ਪਿੰਡ ਨੂੰ ਮੁਕਤ ਕਰਤਾ। ਇਹ ਰਣਸੀਂਹ ਕਲਾਂ ਦੀ ਖੂਬਸੂਰਤੀ ਆ ਕਿ ਜਿਹਨੇ ਸਾਰੇ ਪਿੰਡ ਨੂੰ ਇੰਟਰਲੋਕ ਟਾਈਲਾਂ ਨਾਲ ਪੱਕਾ ਕਰਤਾ। ਸਪੀਕਰ ਸਾਹਿਬ, ਨਹੀਂ ਤਾਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ 75 ਸਾਲ ਹੋ ਗਏ ਪਿੰਡਾਂ ਦੇ ਵਿੱਚ ਗਰਾਂਟਾਂ ਆਉਂਦੀਆਂ ਗਲੀਆਂ ਨਾਲੀਆਂ ਦੇ ਪਰਪਜ ਲਈ, ਪਰ ਰਣਸੀਂਹ ਕਲਾਂ ਇੱਕ ਅਜਿਹਾ ਪਿੰਡ ਬਣ ਗਿਆ ਜਿਹਨੂੰ ਗਲੀਆਂ ਨਾਲੀਆਂ ਦੇ ਕੰਮਾਂ ਵਾਸਤੇ ਪੈਸਿਆਂ ਦੀ ਲੋੜ ਨਹੀਂ। ਇਹ ਦੇਸ਼ ਦਾ ਪਹਿਲਾ ਪਿੰਡ ਆ ਜਿਹਨੇ ਗਲੀਆਂ ਦਾ ਕੰਮ ਨਿਬੇੜਤਾ। ਇਹ ਦੇਸ਼ ਦਾ ਪਹਿਲਾ ਪਿੰਡ ਆ ਕਿ ਜਿਹਨੇ ਗੰਦੇ ਪਾਣੀ ਨੂੰ ਸੋਧਣ ਲਈ ਟਰੀਟਮੈਂਟ ਪਲਾਂਟ ਲਾਇਆ। ਉਹ ਟਰੀਟ ਕੀਤੇ ਹੋਏ ਪਾਣੀ ਨਾਲ 100 ਏਕੜ ਖੇਤੀ ਕੀਤੀ ਜਾਂਦੀ ਆ। ਇਹ ਪਹਿਲਾ ਪਿੰਡ ਆ ਦੇਸ਼ ਦਾ ਕਿ ਜਿੱਥੇ ਪਿੰਡ ਦੇ ਵਿੱਚ 2 ਝੀਲਾਂ ਬਣੀਆਂ, ਜਿੱਥੇ ਮੀਂਹ ਵਾਲਾ ਪਾਣੀ ਇਕੱਠਾ ਕੀਤਾ ਜਾਂਦਾ, ਔਰ ਸਾਡੀਆਂ ਝੀਲਾਂ ਵਿੱਚ ਕਿਸ਼ਤੀਆਂ ਚੱਲਦੀਆਂ, ਲੋਕ ਕਿਸ਼ਤੀਆਂ ਵਿੱਚ ਬੈਠ ਕੇ ਆਨੰਦ ਲੈਂਦੇ ਆ। ਇਹ ਰਣਸੀਂਹ ਕਲਾਂ ਦਾ ਪਹਿਲਾ ਪਿੰਡ ਆ ਕਿ ਜਿਹੜਾ ਜਿਹਨੇ ਆਪਣੇ ਪਿੰਡ ਨੂੰ ਪਲਾਸਟਿਕ ਮੁਕਤ ਕਰਨ ਦੀ ਖਾਤਰ ਵੀ ਮੁਹਿੰਮ ਸ਼ੁਰੂ ਕੀਤੀ। ਦੇਸ਼ ਦਾ ਪ੍ਰਧਾਨ ਮੰਤਰੀ 2 ਅਕਤੂਬਰ 2019 ਨੂੰ ਕਹਿੰਦਾ ਕਿ ਮੈਂ ਦੇਸ਼ ਨੂੰ ਪਲਾਸਟਿਕ ਮੁਕਤ ਕਰਨਾ, ਕੱਲੇ ਨਾਰੇ ਫੇਰ ਮਾਰੇ ਜਾਂਦੇ ਆ। ਰਣਸੀਂਹ ਕਲਾਂ ਨੇ ਇੱਕ ਨਵੇਕਲਾ ਕੰਮ ਸ਼ੁਰੂ ਕੀਤਾ ਜਿਹੜਾ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ ਕਿ ਅਸੀਂ ਪਿੰਡ ਦੇ ਲੋਕਾਂ ਤੋਂ ਗੰਦੇ ਲਿਫਾਫੇ ਲੈਂਦੇ ਆ, ਅਸੀਂ ਪਲਾਸਟਿਕ ਲੈਂਦੇ ਆ, ਉਹਦੇ ਬਦਲੇ ਵਿੱਚ ਸਪੀਕਰ ਸਾਹਿਬ ਅਸੀਂ ਲੋਕਾਂ ਨੂੰ ਖੰਡ ਦਿੰਦੇ ਆ, ਅਸੀਂ ਲੋਕਾਂ ਨੂੰ ਗੁੜ ਦਿੰਦੇ ਆ, ਅਸੀਂ ਲੋਕਾਂ ਨੂੰ ਚੌਲ ਦਿੰਦੇ ਆ, ਅਸੀਂ ਲੋਕਾਂ ਨੂੰ ਖੰਡ ਦਿੰਦੇ ਆ ਕਿ ਤੁਸੀਂ ਸਾਡੇ ਕੋਲ ਆਹ ਚੀਜ਼ਾਂ ਲੈ ਜਾਓ, ਪਲਾਸਟਿਕ ਸਾਨੂੰ ਦੇ ਦਿਓ। ਜਿਹਦੇ ਕਰਕੇ ਅਸੀਂ 2019 ਵਿੱਚ ਰਣਸੀਂਹ ਕਲਾਂ ਦੇਸ਼ ਦੇ ਵਿੱਚੋਂ ਸਵੱਛ ਭਾਰਤ ਦੇ ਵਿੱਚੋਂ ਫਸਟ ਆਇਆ। ਇਹ ਰਣਸੀਂਹ ਕਲਾਂ ਦੀਆਂ ਨਵੇਕਲੀਆਂ ਗੱਲਾਂ ਇੱਥੇ ਬਸ ਨਹੀਂ, ਜਦੋਂ ਸਰਕਾਰ
किसानां उत्ते परचे करदी आ, इत्थे जुर्माने लाउंदी आ पराली साड़न वालिआं नूं। पर नसीह कलां 2019 तों साडे पिंड विच पराली नूं अग नहीं लाई जांदी। असीं 500 रुपया प्रति एकड़ दे हिसाब नाल किसानां नूं माहवा दिंदे आ। ਇਹ ਰਣਸੀ ਕਲਾਂ ਦੀ ਮਿੰਨੀ ਸਰਕਾਰ ਆ। ਇੱਥੇ ਬਸ ਨਹੀਂ ਕਿ ਰਣਸੀ ਕਲਾਂ ਵਾਤਾਵਰਨ ਨੂੰ ਬਚਾਉਣ ਦੀ ਖਾਤਰ ਇੱਕ ਨਵੀਂ ਮੁਹਿੰਮ ਸ਼ੁਰੂ ਕਰਦਾ ਕਿ ਰੁੱਖ ਲਗਾਓ, ਵਾਤਾਵਰਨ ਬਚਾਓ ਤੇ ਪੈਸੇ ਕਮਾਓ। ਅਸੀਂ ਲੋਕਾਂ ਨੂੰ ਫਲਦਾਰ ਬੂਟੇ ਵੀ ਲੁਧਿਆਣੇ ਯੂਨੀਵਰਸਿਟੀ ਤੋਂ ਲਿਆ ਕੇ ਦਿੰਦੇ ਹਾਂ, ਉਹਨਾਂ ਨੂੰ ਪਾਲਣ ਦੀ ਖਾਤਰ ਅਸੀਂ ਪੈਸੇ ਵੀ ਦਿੰਦੇ ਹਾਂ। ਇਹ ਰਣਸੀ ਕਲਾਂ ਦੇ ਨਿਵੇਕਲੇ ਕੰਮ ਆ। ਰਣਸੀ ਕਲਾਂ ਨੇ ਜਲ ਸੰਭਾਲ ਦਾ ਮੋਹਰੀ ਪਿੰਡ ਵੀ ਕਿਹਾ ਜਾਂਦਾ। ਅਸੀਂ ਪਾਣੀ ਦੀ ਬੂੰਦ ਬੂੰਦ ਨੂੰ ਸੰਭਾਲਦੇ ਹਾਂ। ਅਸੀਂ ਜਿਨ੍ਹਾਂ ਦੇ ਘਰੇ ਆਰੋ ਫਿਲਟਰ ਲੱਗੇ ਆ, ਏਸੀ ਲੱਗੇ ਆ ਸਪੀਕਰ ਸਾਹਿਬ, ਉਹਨਾਂ ਨੂੰ 20-20 ਲੀਟਰ ਦੇ ਬਰਤਨ ਦਿੰਦੇ ਹਾਂ। ਲੋਕ ਉਹਦੇ ਵਿੱਚ ਪਾਣੀ ਇਕੱਠਾ ਕਰਕੇ ਰੋਜ਼ਮਰਾ ਦੇ ਜੀਵਨ ਵਿੱਚ ਵਰਤਦੇ ਆ। ਉਦੋਂ ਬਿਨਾਂ ਜਿਹੜੇ ਮਹਿਮਾਨ ਜਦੋਂ ਕਿਸੇ ਦੇ ਘਰੇ ਬਣ ਕੇ ਜਾਂਦੇ ਆ, ਸਾਰੇ ਲੋਕ ਇਹ ਕਰਦੇ ਆ ਸਿਆਣੇ ਬੰਦੇ ਕਿ ਜਦੋਂ ਉਹਦੀ ਮਹਿਮਾਨਬਾਜ਼ੀ ਲਈ ਪਾਣੀ ਪੇਸ਼ ਕੀਤਾ ਜਾਂਦਾ, ਉਹ ਸਿਰਫ 20% ਪਾਣੀ ਪੀਂਦਾ, 80% ਜੂਠਾ ਛੱਡ ਦਿੰਦਾ। ਅਸੀਂ ਮਹਿਮਾਨਾਂ ਦੁਆਰਾ ਛੱਡਿਆ ਗਿਆ ਜੂਠਾ ਪਾਣੀ ਵੀ ਇਕੱਠਾ ਕਰਦੇ ਹਾਂ। ਇਹ ਦੇਸ਼ ਦਾ ਪਹਿਲਾ ਪਿੰਡ ਆ ਜਿਹਦੇ ਕਰਕੇ ਰਣਸੀ ਕਲਾਂ ਦੀਆਂ ਡਾਰੀਆਂ ਅੱਜ ਪੂਰੇ ਪੰਜਾਬ 'ਚ ਨਹੀਂ, ਅੱਜ ਵਿਦੇਸ਼ਾਂ ਦੀ ਧਰਤੀ 'ਤੇ ਵੀ ਕੀਤੀਆਂ ਜਾਂਦੀਆਂ। ਇਹ ਸਾਰਾ ਕੁਝ ਤਾਂ ਹੋ ਰਿਹਾ ਕਿ ਮੇਰੇ ਪਿੰਡ ਦੇ ਰੱਬ ਵਰਗੇ ਲੋਕਾਂ ਨੇ ਲੱਖਾਂ ਰੁਪਇਆ ਦਾਨ ਸਾਨੂੰ ਦਿੱਤਾ। ਸਾਡੇ ਕੋਲੇ ਜਦੋਂ 5 ਰੁਪਏ ਨਹੀਂ ਸੀ, ਉਦੋਂ ਗੁਰੂ ਸਾਹਿਬ ਨੇ ਕਿਰਪਾ ਕਰਕੇ ਸਾਨੂੰ ਲੱਖਾਂ ਰੁਪਇਆ ਦਾਨ ਦੇ ਨਾਲ ਦਾਨੀ ਭੇਜੇ। 80% ਯੋਗਦਾਨ ਸਾਡੇ ਪਿੰਡ ਦੇ ਵਿਕਾਸ ਵਿੱਚ ਸਪੀਕਰ ਸਾਹਿਬ, ਪਿੰਡ ਦੇ ਲੋਕਾਂ ਦਾ ਹੁਣ ਤੱਕ ਨਾ ਸਾਨੂੰ ਬਾਦਲ ਦਲ ਦੀ ਸਰਕਾਰ ਨੇ ਪੰਜੀ ਦਿੱਤੀ, ਨਾ ਕਾਂਗਰਸ ਨੇ ਦਿੱਤੀ, ਪਰ ਦੂਜੇ ਪਿੰਡਾਂ ਨੂੰ ਕਿਸੇ ਨੂੰ 1 ਕਰੋੜ ਦਾ ਚੈੱਕ, ਕਿਸੇ ਨੂੰ 70 ਲੱਖ ਦਾ ਚੈੱਕ। ਪਰ ਰਣਸੀ ਕਲਾਂ ਸਰਕਾਰਾਂ ਦੇ ਆਸਰੇ ਨਹੀਂ ਉੱਡਦਾ, ਆਪਣੀਆਂ ਬਾਹਾਂ ਦੇ ਜ਼ੋਰ ਤੇ ਉੱਡਦਾ। ਰਣਸੀ ਕਲਾਂ ਦੇ ਡੌਲਿਆਂ 'ਚ ਇੰਨੀ ਜਾਣ ਆ ਕਿ ਬਿਨਾਂ ਸਰਕਾਰ ਤੋਂ ਰਣਸੀ ਕਲਾਂ ਨੇ ਇਹ ਕੰਮ ਕੀਤੇ। ਪੰਜਾਬੀ ਦਾ ਖਾਣ ਆ, ਕਹਿੰਦੇ ਹੁੰਦੇ ਆ ਸੇਰ ਚੋਸ਼ ਤਾਂ ਪੂਣੀ ਨਹੀਂ ਕੀਤੀ ਕੱਤੀ। ਸਪੀਕਰ ਸਾਹਿਬ, ਰਣਸੀ ਕਲਾਂ ਨੇ ਸੇਰ ਦਾ ਸੇਰ ਹੀ ਕੱਟਤਾ, ਕੱਲੀ ਰਹੀ ਪੂਣੀ ਗਈ, ਸਾਰੀ ਕੱਟਤਾ ਸੂਤ। ਅਸੀਂ ਆਉਣ ਵਾਲੇ 3 ਸਾਲਾਂ 'ਚ ਇੱਕ ਅਜਿਹਾ ਪਿੰਡ ਬਣਾਵਾਂਗੇ ਕਿ ਜਿਹਨੂੰ ਵਿਦੇਸ਼ਾਂ ਵਿੱਚੋਂ ਵੀ ਦੇਖਣ ਆਉਣਗੇ, ਇਕੱਲੇ ਭਾਰਤ ਵਿੱਚੋਂ ਨਹੀਂ। ਸਾਡੀ ਕੋਸ਼ਿਸ਼ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਅਜਿਹਾ ਪਿੰਡ ਬਣਾਵਾਂਗੇ। ਅੱਜ ਮੈਨੂੰ ਮਾਣ ਆ ਕਿ ਤੁਸੀਂ ਸਾਡੀ ਲਾਇਬ੍ਰੇਰੀ ਦਾ ਉਦਘਾਟਨ ਕਰਨ ਆਏ ਹੋ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੋਈ ਕਿ ਜਿੱਦਣ ਤੁਸੀਂ ਮੇਰੇ ਵਰਗੇ ਨਚੀਜ਼ ਬੰਦੇ ਨੂੰ ਵਿਧਾਨ ਸਭਾ ਦੇ ਵਿੱਚ ਸਨਮਾਨਿਤ ਕੀਤਾ, ਤੁਸੀਂ ਉਦਣ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮਿੰਟੂ ਮੈਂ ਤੇਰਾ ਪਿੰਡ ਵੇਖਣ ਆਉਣਾ, ਤੇ ਮੈਂ ਆਖਿਆ ਸੀ ਸਪੀਕਰ ਸਾਹਿਬ ਫਿਰ ਲਾਇਬ੍ਰੇਰੀ ਦਾ ਉਦਘਾਟਨ ਕਰਾਵਾਂਗੇ, ਤੁਸੀਂ 2 ਮਹੀਨੇ ਖੜੋ। ਤੁਸੀਂ ਅੱਜ ਆਪਣਾ ਵਾਅਦਾ ਨਿਭਾਉਣ ਲਈ ਆਏ ਹੋ, ਤੁਹਾਡਾ ਧੰਨਵਾਦ ਕਰਦਾ।